ਉੱਪਰ ਬਸ ਆਹੀ ਵਿਊ ਹੈ ਜੀ ਪਹਾੜਾਂ ਪੂੜਾਂ ਦੇ। ਕਈਆਂ ਦੀ ਇੱਕ ਵਾਰੇ ਜਾ ਕੇ ਨਾ ਬਸ ਹੋ ਜਾਂਦੀ। ਇਹ ਰਾਤ ਨੂੰ ਜੇ ਰੁਕਣਾ ਹੋਵੇ ਕੈਂਪਿੰਗ ਵਾਸਤੇ ਫਿਰ ਇਹਨਾਂ 'ਚ ਰਹਿੰਦੇ ਟੈਂਟ ਹਾਊਸ। ਤੂੰ ਇੱਧਰ ਨੂੰ ਚੱਲ ਖੁਸ਼ਮੰਤ, ਮੈਂ ਇੱਧਰ ਨੂੰ ਚੱਲਦਾ। ਇੱਧਰ ਨੂੰ ਕਿਵੇਂ ਛਾਲ ਮਾਰ। ਅੱਛਾ ਅੱਗੇ ਅੱਗੇ ਪਤਲਾ ਹੋਈ ਜਾਊਗਾ ਰਸਤਾ। ਇੱਕ ਪੈਰ ਤੇ ਨਹੀਂ ਚੱਲਣਾ ਪੈਣਾ। ਜਾਨਵਰ ਤਾਂ ਨਹੀਂ ਆ ਜਾਂਦੇ ਸੀ। ਜਾਨਵਰ ਪੰਛੀ ਪੁੰਛੀ ਦਿਖਦੇ। ਸ਼ਾਮ ਨੂੰ ਉਹ ਤਾਂ ਬੰਦੇ ਕਰਦਾ। ਪਰਲੀ ਸਾਈਡ ਨੂੰ ਘੁੰਮ ਕੇ ਜਾਣਾ ਪੈਣਾ ਫਿਰ ਆਪਾਂ ਨੂੰ। ਇੱਧਰ ਥੋੜਾ ਐਗਜ਼ੈਕਟਲੀ ਆ ਲਿਖਾ ਪੜ, ਇਹਦੇ ਪਰ ਲਿਖਾ ਸਾਰਾ ਕੁਝ। ਪਰ ਹੈ ਇੰਗਲਿਸ਼ ਹੈ ਨਾ ਪੰਗਾ ਇਹ। ਆ ਦੇਖਾ ਪੁਆਇੰਟ ਬਣਾਏ ਹੋਏ ਨਾ। ਆਹ ਪੁਆਇੰਟ ਆ ਦੱਸਿਆ ਹੋਇਆ ਵੀ ਉੱਥੇ ਕਿਹੜੇ ਕਿਹੜੇ ਪੁਆਇੰਟ ਪਰ ਕਿੰਨੇ ਨੰਬਰ ਵਾਲੇ ਪਰ ਕਿਆ ਕਿਆ ਚੀਜ਼ ਤੁਹਾਨੂੰ ਦੇਖਣੇ ਨੂੰ ਮਿਲੂਗੀ। ਆ ਦੇਖ ਆ ਨਕਸ਼ਾ ਬਣਾਇਆ ਹੋਇਆ ਸਾਰੇ 6 ਕਿਲੋਮੀਟਰ ਦੀ ਰੇਂਜ ਆ। ਆ ਜਿਹੜਾ ਚਿੱਟਾ ਚਿੱਟਾ ਦਿਖ ਰਿਹਾ ਨਾ, ਇੱਥੇ ਨੂੰ ਜਾਣਾ ਆਪਾਂ ਨੇ। ਆਹ ਪੂਰਾ ਘੁੰਮ ਕੇ ਫਿਰ ਵਾਪਸ ਇਹ ਇੱਥੇ ਹੀ ਆ ਜਾਣਾ। ਸਮਝੇ? ਕਿੰਨਾ ਕੁ ਘੁੰਮਣ ਨੂੰ? 6 ਕਿਲੋਮੀਟਰ।